आप फड़े आ गया बंदा की करता सी ये। हेलो एवरीवन, वेलकम बैक टू आवर चैनल। ते आई होप तुसी सारे वधिया होवोगे। ते हाँ जी, असी भी ठीक ठाक हाँ। असी भी ठीक हैं। हाँ जी, अज थोड़ा काम कार दे विच बिजी सीगे। मैं भी अपने घर के काम च थोड़ा बिजी सी, ते रमन भी थोड़ा अपने जॉब के चक्कर च बिजी सीगे। इन्हां कोले भी टाइम नहीं सी वीडियो शूट करन दा, पर असी तुहानू पता कि 2 या 3 दिन बाद वीडियो पाउणी ही हुंदी है यूट्यूब ते। मतलब ये असी शड्यूल ही बना रहे हैं एक अपना, सो असी वो शड्यूल ब्रेक नहीं सी करना चाहते, इसलिए असी अज इदा बैठ के सामने गल्लां करांगे थोड़े नाल थोड़ियां, ते नाले अपने घर दे एक परसन साडे डॉग दे बारे कैंडी दे बारे गल करांगे कि चलो ए गल वधिया है, क्योंकि असि ओनू मतलब एक ऐदा बन के नहीं रखा हुआ के जो असि कहने ओदा ही करे, है ना। के मतलब अपनी मर्जी भी होंगी है कि जिदा ओ दिल करता बैठन नू या जो ओदा खान नू दिल करता हरकत कर दी है, मतलब अपनी मर्जी नाल रहिंदी आ। ठीक है जी, चलो वैसे रखना भी ऐदा ही चाहिए रमन, ये थोड़ी ना होंगे ये कि आप एक कोई पेट रखा घर से ओनू बन के रखो, है ना। भी मतलब हरकत ने मतलब जड़ियां वेड़े तो अपनी लॉबी तक ना स्टेयर्स 3-4 स्टेयर्स पै जांदियां ने, ते जो छोटी सी ओथों मतलब खेडी खेडी नीचे डिगी, मतलब चलो वैसे ठीक है कोई सट नहीं लगी सही रही ओ, पर वो साढ़े गाना पई है कि तुम ध्यान नहीं रखे, जबकि हाँ जी असी ध्यान बहुत ज्यादा रखते रहे हैं, क्योंकि सानू पता कि शरारती बहुत है। ये नहीं होंगे बच्चे वागू उन्होंने कि तुसी चेयर पर बिठाया तो तुम परे चले गए, जो छोटी सी उदों की गल कर रही हाँ, क्योंकि वह पता नहीं सी भी कदों छाल मार जे कदों ये नीचे डिग जे कोई पता नहीं वह, सो इसलिए सानू बहुत ध्यान रखना पिया है। हाँ जी, अज सानू ओदी याद इसलिए आई आ क्योंकि असी दोनों बैठे ओदियां पुरानियां वीडियो सीगियां जिहड़ियां ओह देख रहे सी, ते असी दोनों ने प्लान बनाया कि नाले तां शड्यूल साडा ब्रेक नहीं होगा, ते नाले तुहानूं कुछ ब्लॉग तो डिफरेंट देखण नूं मिलेगा, कुछ शरारतां देखोगे तुसी साडे कैंडी दियां। ते हाँ जी, अज असी ओदे कुछ वीडियो तुहाडे नाल शेयर करांगे जिहड़ियां कि साडी हुण नहीं शूट कीतियां होईआं, काफ़ी टाइम पहलां दी शूट कीतियां होईआं ने, क्योंकि थोड़ा पता है जिन्हें पैट रखे हुए हैं उन्होंने पता होगा कि इन्हें फोटो क्लिक करनी वीडियो बनानी किन्नी औखी औखी है, स्पेशली साढ़े कैंडू की तो बहुत औखी है। मतलब फोन मूँह पा ली है हाँ, उन्होंने ऐसा कि मैनू दो, उन्होंने पता लग जाता कि ये मतलब कुछ कर रहे ने मतलब मेरे नाल, है ना। तो हाँ जी, आज थोड़ा दिखाने वो सब तो वीडी शरारत, उन्होंने इन्नी आदत है ना चुल्हे बढ़ के बैठन की कि असी ना मतलब जे वैसे तो चलो अग बहुत घट जालते हैं, पर जे चुल्हे जालते हैं तो असी वो अगे कुछ लगा के रखते हैं कि यदा कोई पता नहीं है जाके सोआ गर्म हो बैठ जाए तो हाँ जी, अज अभी वो वीडियो थोड़े ना शेयर करते हैं कि उन्हें किन्ना अपने आप न गंदा किया है की है। अज जी इत की करते हैं आप, की हाल आ है ये की आ, बाहर निकल निकलो बाहर निकलो बाहर बाहर निकलो बाहर आओ, कैंडू पुत गंदे हो गए देखो बाहर आओ, चलो नहाइया करावा थोड़िया कैंडू, हाय सारा गंदा हो गया पुत, तू आ जाओ चीजी दवा चीजी लेनी है चीजी, तुसी चीजी कैंडी बाहर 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 आओ, चलो बाहर आओ बाहर आओ, ओ
ਕਿੱਥੋਂ ਮਿਲਿਆ ਇਹ? ਇਹ ਕਿਉਂ ਖਰਾਬ ਕੀਤਾ? ਪੁੱਤ ਕਿਉਂ ਖਰਾਬ ਕੀਤਾ ਇਹ? ਕਹਿੰਦੂ ਹੁਣ ਸਾਰਾ ਤਾਂ ਖਰਾਬ ਕਰਤਾ, ਹੋਰ ਕੀ ਰਹਿ ਗਿਆ? ਛੱਡ ਦੇ ਹੁਣ ਇਹਨੂੰ, ਛੱਡ ਦੇ। ਆਜੋ ਚੱਲੀਏ ਆਪਾਂ। ਹਰਮਨ ਤੈਨੂੰ ਯਾਦ ਆ ਜਦੋਂ ਇਹ ਪੌੜੀਆਂ ਚੜ੍ਹ ਜਾਂਦੀ ਸੀਗੀ, ਤੈਨੂੰ ਉਤਰਨਾ ਨਹੀਂ ਸੀ ਆਉਂਦਾ? ਹਾਂ ਛੋਟੀ ਹੁੰਦੀ ਆ, ਮੈਨੂੰ ਤਾਂ ਲੈ ਜੂ ਲਾ ਕੇ। ਬੜੀ ਫਨੀ ਆ। ਤੇ ਮਤਲਬ ਇਹਨੂੰ ਪੌੜੀਆਂ ਚੜ੍ਹਨ ਦਾ ਪਤਾ ਸੀ, ਉਤਰਨ ਦਾ ਨਹੀਂ ਸੀ ਪਤਾ। ਹਾਂ ਮਤਲਬ ਆਪਣੇ ਕੰਮ ਲੱਗੇ ਹੋਣਾ, ਇਹਨੇ ਉੱਪਰ ਆ ਜਾਣਾ, ਉੱਪਰ ਆ ਕੇ ਨਾ ਇਹਨੇ ਆਪਣਾ ਮਤਲਬ ਖੇਡਣਾ, ਜੋ ਵੀ ਕਰਨਾ, ਇਲਤ ਕਰਨੀ ਜੋ ਵੀ, ਹੈ ਨਾ, ਕਰ ਕੁਰ ਕੇ ਜਦੋਂ ਥੱਕ ਗਈ, ਹੈ ਨਾ, ਤੇ ਫਿਰ ਇਹਨੇ ਸਾਨੂੰ ਨਾ ਪੌੜੀਆਂ ਦੇ ਜਿੱਥੇ ਮਤਲਬ ਨੀਚੇ ਉਤਰਦੇ ਆ ਪੌੜੀਆਂ ਦੇ ਕੋਲ ਜਾ ਕੇ ਬਿਲਕੁਲ ਕਾਰਨਰ ਤੇ ਬੈਠ ਕੇ ਸਾਨੂੰ ਹਾਕ ਮਾਰਨੀ ਕਿ ਆ ਜਾਓ ਮੈਨੂੰ ਚੱਕ ਕੇ ਲੈ ਜਾਓ, ਮੈਂ ਉੱਪਰ ਆਪਣਾ ਕੰਮ ਕਰ ਰਹੀ ਹਾਂ। ਤੇ ਆ ਜਾਓ ਤੁਹਾਨੂੰ ਉਹ ਵੀਡੀਓ ਵੀ ਦਿਖਾਉਣੀ ਆ। ਦੇਖ ਕੇ ਮਜ਼ਾ ਆਇਆ। ਤੇ ਹੁਣ ਦੱਸਿਓ ਸਾਨੂੰ ਕਿ ਤੁਹਾਡੇ ਡੌਗ ਵੀ ਏਦਾਂ ਕਰਦੇ ਆ? ਇਹ ਤਾਂ ਹੈ ਨਾ, ਉਸ ਤੋਂ ਬਾਅਦ ਨਾ ਉਹਦੇ ਦੂਏ ਜਿਹੜੇ ਚੁੰਨੀਆਂ ਕੱਪੜੇ, ਹਾਂ ਮਤਲਬ ਨਾ ਅਸੀਂ ਇੰਨੇ ਮਤਲਬ ਉਹ ਤੋਂ ਤੰਗ ਆ ਨਾ ਇਹ ਗੱਲ ਤੋਂ ਕਿ ਮਤਲਬ ਜਿੰਨੇ ਵੀ ਮੇਰੇ ਦੁਪੱਟੇ ਨੇ ਘਰ ਲੈਣ ਵਾਲੇ ਨਾ, ਜਾਂ ਮੇਰੀ ਆਪਣੇ ਮੰਮੀ ਦੇ ਦੁਪੱਟੇ ਨੇ, ਹੈ ਨਾ, ਤੇ ਉਹਨਾਂ ਦੇ ਸਾਰੇ ਨੇ ਇਹਨੇ ਮਤਲਬ ਏਦਾਂ ਖਾ ਖਾ ਕੇ ਨਾ ਨੀਚਿਓ ਗਲੀਆਂ ਕੀਤੀਆਂ ਹੋਈਆਂ ਉਹਨਾਂ 'ਚ। ਮਤਲਬ ਦੇਖਣ ਨੂੰ ਲੱਗਦਾ ਕਿ ਹਾਏ ਏਦਾਂ ਦੁਪੱਟੇ ਕਿਉਂ ਲਈ ਫਿਰਦੇ, ਪਰ ਅਸੀਂ ਕਿਸੇ ਨੂੰ ਕੀ ਦੱਸੀਏ ਕਿ ਸਾਡਾ ਹੋਰ ਦਾ ਕਿਸੇ ਦਾ ਨਹੀਂ ਕੱਪੜਾ ਚੁੱਕਣਾ, ਪਰ ਉਹ ਤੁਹਾਡੇ ਦੋਨਾਂ ਦੇ ਚੱਲ। ਹਾਂ ਮਤਲਬ ਜਾਂ ਮੇਰਾ ਦੁਪੱਟਾ ਲੈਣਾ ਉਹਨੇ, ਜਾਂ ਮੰਮੀ ਦਾ ਲੈਣਾ, ਹਾਂ ਹੋਰ ਕਿਸੇ ਦਾ ਕੱਪੜਾ, ਕਿਸੇ ਦਾ ਨਹੀਂ ਉਹ ਕਰਨਾ ਹੈਗਾ। ਪਤਾ ਨਹੀਂ ਉਹਨੂੰ ਕਿਉਂ ਏਦਾਂ ਆਦਤ ਆ, ਉਹਨੂੰ ਵਧੀਆ ਲੱਗਦਾ ਜਾਂ ਕੀ ਆ, ਹੈ ਨਾ, ਪਤਾ ਨਹੀਂ। ਤੇ ਆ ਜਾਓ ਕੁਛ ਦਿਖਾਉਂਦੇ ਹਾਂ ਉਹਦੀਆਂ ਥੋੜ੍ਹੀਆਂ ਕਿਊਟ ਵੀ ਸਾਡੇ ਕੋਲ ਉਹਦੀਆਂ ਵੀਡੀਓਜ਼ ਨੇ ਜਿਹੜਾ ਡੈਡੀ ਦੀ ਵੇਟ ਕਰਦੀ ਬੈਠੀ। ਹਾਂ ਤੇ ਡੈਡੀ ਦੀ ਵੇਟ ਕਰਦੀ ਆ, ਤੇ ਉਹ ਵੀ ਦਿਖਾਵਾਂਗੇ। ਨਹੀਂ ਹੈ ਕਿ ਉਹਨਾਂ ਦਾ ਮੰਦਰ ਨਹੀਂ ਹੋਣਾ। ਹਾਂ ਉਹਨਾਂ ਦਾ ਮੌਤੀ ਬੈਠੀ ਆ, ਉਹਨਾਂ ਟਾਈਮ ਵੇਟ ਕਰੀ ਜਾਂਦੀ ਆ। ਤੇ ਹਾਂਜੀ ਕੁਛ ਉਹਦੀਆਂ ਕਿਊਟ ਜਿਹੀਆਂ ਵੀਡੀਓ ਨੇ ਜਿਹੜੀਆਂ, ਕੁਛ ਕਿਉਂ ਬਹੁਤ ਨੇ ਜਿਹੜੀਆਂ ਹੈਗੀਆਂ ਨੇ ਸਾਰੀਆਂ ਪਾ ਲਾਂਗੇ। ਹਾਂ ਮਤਲਬ ਜੋ ਸਾਨੂੰ ਮਿਲੀਆਂ ਸੀ ਉਹ ਤੋਂ ਬਿਨਾਂ ਸ਼ੇਅਰ ਕਰਾਂਗੇ। ਤੇ ਤੁਸੀਂ ਦੱਸੋ ਵੀ ਉਹਦੀ ਕਿਹੜੀ ਕਲਿੱਪ, ਕਿਹੜੀ ਸ਼ਰਾਰਤ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਆ? ਠੀਕ ਹੈ ਦੇਖੋ, ਕੈਂਡੂ ਵੇਟ ਕਰ ਰਿਹਾ ਡੈਡੀ ਦੀ। ਕੈਂਡੂ ਕੋਈ ਨਹੀਂ ਆਇਆ। ਓਏ ਕੈਂਡੂ ਕੋਈ ਨਹੀਂ ਆਇਆ, ਪੁੱਤ ਕੋਈ ਨਹੀਂ ਆਇਆ ਕੈਂਡੂ ਕੋਲ। ਦੇਖੋ ਆ ਰਿਹਾ ਕੋਈ? ਦੇਖੋ ਕੋਈ ਨਹੀਂ ਆਇਆ। ਤਾਂ ਖੋਲਿਆ ਨਾਨੂ ਕੈਂਡੂ, ਨੋ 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 ਓਕੇ ਲਿਆਓ ਮੈਨੂੰ ਦੇ ਦਿਓ, ਦੇ ਦਿਓ ਦੇ ਦਿਓ। ਇਹ ਕੀ ਕਰਨਾ ਤੁਸੀਂ ਨਾਨੂ? ਕੈਂਡੂ ਦੇ ਦਿਓ ਪੁੱਤ, ਦੇ ਦਿਓ ਮੈਨੂੰ, ਦੇ ਦਿਓ ਦੇ ਦਿਓ ਦੇ ਦੇ ਦਿਓ ਮੈਨੂੰ, ਮੈਨੂੰ ਦੇ ਦਿਓ, ਦੇ ਦਿਓ ਇਹ, ਛੱਡ ਦਿਓ ਛੱਡ ਦਿਓ। ਨੋ ਨੋ ਕੈਂਡੂ ਇਹ ਕੀ ਕਰ ਰਹੇ ਹੋ? ਕੈਂਡੂ ਰੇ ਲਿਆਓ ਇਹਨੂੰ, ਕੀ ਕਰਨਾ ਇਹ? ਛੱਡ ਦਿਓ ਪੁੱਤ, ਕੈਂਡੂ ਛੱਡੋ ਪੁੱਤ, ਫਿਰ ਬਾਅਦ 'ਚ ਖੇਲਾਂਗੇ, ਰੋਟੀ ਤਾਂ ਬਣਾ ਲਈਏ। ਛੱਡੋ ਚੁੰਨੀ ਛੱਡੋ, ਇਹ ਕੀ ਗੱਲ ਹੁੰਦੀ ਆ, ਸੁਣਦਾ ਕਿਉਂ ਨਹੀਂ? ਬਾਅਦ 'ਚ ਖੇਲਾਂਗੇ ਪੁੱਤ, ਪਹਿਲਾਂ ਕੰਮ ਕਰ ਲਈਏ। ਚਲੋ ਮੰਮ ਕਰੀਏ, ਛੱਡੋ ਛੱਡੋ। Thank you.
ਠੀਕ ਹੈ ਜੀ ਤੇ ਬਾਕੀ ਸਾਡਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਜੀ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਡੌਗ ਵੀ ਇੱਦਾਂ ਦੀਆਂ ਸ਼ਰਾਰਤਾਂ ਕਰਦਾ ਹੈ ਤੇ ਨਾਲ ਦੀ ਨਾਲ ਇਹ ਵੀ ਦੱਸਿਓ ਕਿ ਕੈਂਡੀ ਦੀ ਕਿਹੜੀ ਸ਼ਰਾਰਤ ਤੁਹਾਨੂੰ ਸਭ ਤੋਂ ਸੋਹਣੀ ਲੱਗੀ ਆ ਤੇ ਸਾਡੀ ਕੈਂਡੀ ਤੁਹਾਨੂੰ ਪਸੰਦ ਆਈ ਆ ਜਾਂ ਨਹੀਂ ਆਈ ਆਪਾਂ ਉਹਨੂੰ ਬਲੌਗ 'ਚ ਨਾਲ ਲਿਆ ਕਰੀਏ ਜਾਂ ਨਾ ਲਿਆ ਕਰੀਏ ਇਹ ਵੀ ਜ਼ਰੂਰ ਦੱਸਿਓ ਸਾਨੂੰ ਫਿਰ ਪਤਾ ਲੱਗ ਹਾਂ ਕਿ ਮਤਲਬ ਵੀ ਤੁਸੀਂ ਪਸੰਦ ਕਰਦੇ ਹੋ ਜਾਂ ਨਹੀਂ ਕਰਦੇ ਕਿਉਂਕਿ ਸਾਨੂੰ ਜੋ ਸਾਨੂੰ ਸਹੀ ਲੱਗਦਾ ਅਸੀਂ ਉਹ ਬੋਲਦੇ ਹਾਂ ਸਾਰਾ ਦਿਨ ਨਿਊਜ਼ ਚੱਲੀ ਜਾਣ ਉਹ ਵੀ ਆਪਾਂ ਨੂੰ ਵਧੀਆ ਨਹੀਂ ਲੱਗਦੀ ਸਾਰਾ ਦਿਨ ਸੀਰੀਅਲ ਚੱਲੀ ਜਾਣ ਉਹ ਵੀ ਵਧੀਆ ਨਹੀਂ ਲੱਗਦੇ ਥੋੜਾ ਰੀਮਿਕਸ ਜਿਹਾ ਕੰਮ ਚੱਲੀ ਜਾਏ ਨਾ ਉਹ ਵਧੀਆ ਲੱਗਦਾ ਤੇ ਆਉਣ ਵਾਲੇ ਟਾਈਮ 'ਚ ਮੇਰੇ ਮਤਲਬ ਮਨ ਇਹ ਆ ਕਿ ਮੈਂ ਥੋੜ੍ਹੀਆਂ ਰੈਸਪੀਜ਼ ਨੇ ਜਿਹੜੀਆਂ ਜੋ ਮੈਂ ਖੁਦ ਟਰਾਈ ਕਰਦੀ ਹਾਂ ਨਾ ਆਪਣੀਆਂ ਨਿਊ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਤੇ ਦੱਸਿਓ ਕਿ ਆਪਾਂ ਕਰੀਏ ਜਾਂ ਨਾ ਕਰੀਏ ਜਾਂ ਸਿਰਫ ਬਲੌਗਸ 'ਤੇ ਹੀ ਕੋਨਸਨਟ੍ਰੇਟ ਕਰੀਏ ਔਰ ਸਿਰਫ ਬਲੌਗਸ ਬਟ ਮੇਨ ਸਾਨੂੰ ਮਤਲਬ ਇਹ ਲੱਗਦਾ ਹੈ ਕਿ ਜੇ ਆਪਾਂ ਸਿਰਫ ਬਲੌਗਸ ਹੀ ਕਰਾਂਗੇ ਤਾਂ ਸ਼ਾਇਦ ਮਤਲਬ ਕਿਤੇ ਨਾ ਕਿਤੇ ਜਾ ਕੇ ਬੰਦਾ ਬੋਰ ਹੋ ਜਾਂਦਾ ਹੈ ਨਾ ਸਾਨੂੰ ਬਹੁਤ ਮਜ਼ਾ ਆਇਆ ਤੇ ਤੁਸੀਂ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਆ ਹਾਂ ਦੇਖ ਕੇ ਜ਼ਰੂਰ ਦੱਸਿਓ ਸਾਨੂੰ ਹਾਂਜੀ ਤੇ ਚਲੋ ਠੀਕ ਹੈ ਜੀ ਓਕੇ ਜੀ ਫਿਰ ਮਿਲਦੇ ਹਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੁਸੀਂ ਵੀਡੀਓ ਦੇਖਦੇ ਹੋ ਦੇਖ ਕੇ ਚਲੇ ਜਾਂਦੇ ਹੋ ਲਾਈਕ ਵੀ ਕਰ ਦਿੰਦੇ ਹੋ ਪਰ ਸਬਸਕ੍ਰਾਈਬ ਨਹੀਂ ਕਰਦੇ ਪਲੀਜ਼ ਸਬਸਕ੍ਰਾਈਬ ਨਾਲ ਦੀ ਨਾਲ ਕਰ ਲਿਆ ਕਰੋ ਔਰ ਨਾਲ ਨਾਲ ਬੈਲ ਆਈਕਨ ਵੀ ਪ੍ਰੈਸ ਕਰ ਲਿਆ ਕਰੋ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਗੁੱਡ ਬਾਏ